बिस्मिल्लाहिर्रहमानुर्रहीम, अस्सलाम वालेकुम। तो वीवर्स, आज हम मौजूद हैं एक छोटे से मगर प्रॉपर रैबिट फार्म में। तो ये भी छोटा सा रैबिट फार्म है जिसकी स्ट्रक्चर है, मैं आपको दिखा देता हूँ। ये देखें, बिल्कुल सादा सा है, कोई मुश्किल नहीं है, कोई इसमें ज़्यादा इन्वेस्ट नहीं किया गया। तो आप इसको घर में भी बना सकते हैं अपने घर की गोश्त की ज़रूरियात को पूरा करने के लिए। तो इसके अलावा जब आपको समझ आ जाती है, आप तजुर्बा करते हैं, तो बाद में आप इसको कमर्शियल यानी कि बिज़नेस के तौर पे भी ले सकते हैं। तो अभी देखें, इन भाइयों ने इसको छोटे से लेवल से स्टार्ट किया। तो ये देखें, ये आगे ये भी रैबिट फार्म बन रहा है, आप यहाँ पे ये चेक कर सकते हैं। तो बेसिकली इन भाइयों का गोट फार्म है, इन काफ़ी पुराना है और काफ़ी इसमें माहिर हैं, मगर अभी इन्होंने जो है ना रैबिट फार्म को भी शुरू किया। तो जी, ये इनका गोट फार्म है, ये देख सकते हैं। तो इस साइड से इस रैबिट फार्म का जो व्यू है वो देखें। तो वीडियो को लास्ट तक ज़रूर देखिएगा। तो इंशाल्लाह इस फार्म के बारे में जो इन्फॉर्मेशन है वो आपके साथ शेयर करेंगे। तो चलें हम भाई का प्रॉपर इंटरव्यू शामिल करते हैं। तो ये जी फार्म के ऑनर हैं, अस्सलाम वालेकुम। वालेकुम सलाम। सर अपना नाम बता दें। जी बिशारत अली। बिशारत अली, अच्छा बिशारत भाई, रैबिट फार्म का आइडिया, इसका ख्याल आपको कहाँ से आया? सड़के दोस्त ने एक फार्म बनाया सी, उधर देखा। अच्छा, दोस्त ने आपको रिकमेंड किया? जी जी। अच्छा, तो ये फार्म जो है ये कितनी जगह पे मौजूद है? ये तकरीबन अंदर हूँ, ये साइड तकरीबन 10x16 में। जी जी। उस अलावा असि और ज्यादा करते हैं नाल, तकरीबन वो बन जाता है 29x40 एक ना, ये नवा होर तैयार किया। हाँ, यही देखा परली साइड से, मैं देखा चेक किया है। अच्छा माशाल्लाह, यानी कि तुसी पहला ते एक्सपेरिमेंट किया है। जी जी। ए काम सीखना चाहिए पहला, समझ च आंदा है ते फिर तुसी काम नु प्रॉपर करो ना, पहला इन्वेस्टमेंट ना करो, पहला तुसी अखराजात ना करो। बिल्कुल। अच्छा, अही ए भी वेखने पे कि एडी नस्ले, मतलब साडे अपनी लोकल पाकिस्तानी नस्ले। जी जी, अपनी। बिल्कुल। ते क्योंकि जेडे हुण बाहरों इंपोर्ट कीतियां जा रहियां ने, उहनां दा इक केज सिस्टम है। जी जी। ते एनू थले भी रखना आसान है ते इजी है। जी। अच्छा, ते किन्ने के इस टाइम तुहाडे कोल खरगोश है? ਮੇਰੇ ਕੋਲ ਕਮ ਸੇ ਕਮ ਵੀ ਇਹਦੇ 110-12 ਪੀਸ ਨੇ, ਇੱਕ ਸਾਰੇ ਥੱਲੇ ਨੇ ਆਪਣੇ ਕੋਲ। ਜੀ 10, ਇਹ 110 ਤੋਂ 12 ਇਹ ਤੁਹਾਡੇ ਕੋਲ ਖਰਗੋਸ਼ ਮੌਜੂਦ ਨੇ? ਜੀ, ਆਪਣੇ ਕੋਲ ਗੋਸ਼ ਨੇ। ਜੀ ਜੀ। ਅੱਛਾ ਬਸ਼ਰਤ ਭਾਈ, ਇਹ ਵੀ ਦੱਸਿਓ ਕਿ ਇਹ ਜਿਹੜੇ ਤੁਸੀਂ ਬਣਾਏ ਨੇ, ਇਹਨਾਂ ਦੇ ਕਹਿ ਲਓ ਘਰ ਬਣਾਏ ਨੇ, ਤੁਸੀਂ ਇਹਨਾਂ ਨੂੰ ਛੱਤਿਆ ਨਹੀਂ? ਇਹ ਇਹਨਾਂ ਨੂੰ ਛੱਤਿਆਂ ਦੀ ਰੀਜ਼ਨ ਸਿਰਫ ਇਹ ਸੀ ਕਿ ਪਿਛਲਾ ਮੌਸਮ ਸੀ ਗਰਮੀ ਦਾ, ਬਰੀਡਰ ਜਿਹੜਾ ਨਾ ਇਸ ਤੋਂ ਅੱਗੇ ਹੁਣ ਅਗਲੇ ਮੌਸਮ 'ਚ ਬਰੀਡ ਕਰਨੇ ਆ ਇਹਨਾਂ ਨੇ। ਜੀ ਜੀ। ਹੁਣ ਇਹਨੂੰ ਉੱਤੋਂ ਕਵਰ ਕਰਦੇ ਹਾਂ, ਨਾਲੇ ਮੌਸਮ ਚੇਂਜ ਹੋ ਗਿਆ ਇਸ ਸੂਰਤ ਤੇ। ਅੱਛਾ, ਯਾਨੀ ਕਿ ਗਰਮੀ ਹੀ ਉਸ ਵਜ੍ਹਾ ਨਾਲ ਨਹੀਂ ਕੀਤਾ, ਕਿਉਂਕਿ ਫਿਰ ਜਾਨਵਰ ਜ਼ਾਇਆ ਹੋ ਜਾਂਦਾ। ਠੀਕ ਹੈ, ਯਾਨੀ ਕਿ ਗਰਮੀ ਬਹੁਤ ਜ਼ਿਆਦਾ ਹੋ ਜਾਂਦੀ ਹੈ, ਬਹੁਤ ਜ਼ਿਆਦਾ ਹੋ ਜਾਂਦੀ ਹੈ। ਹੁਣ ਅਗੋਂ ਇਹਨੂੰ ਕਵਰ ਕਰੋਗੇ? ਜੀ, ਅਗਲੇ ਦਿਨਾਂ 'ਚ ਬਿਲਕੁਲ ਕਵਰ ਕਰਾਂਗੇ। ਅੱਛਾ, ਤੇ ਇਹਨਾਂ ਦੀ ਜਿਹੜੀ ਜੋੜੇ ਬਣੇ ਦੇ ਨੇ, ਮੇਲ ਫੀਮੇਲ ਦਾ, ਉਹ ਆਪੇ ਬਣਾਉਂਦੇ ਨੇ ਜਾਂ ਤੁਸੀਂ? ਆਪੇ, ਬਿਲਕੁਲ ਆਪੇ। ਅਸੀਂ ਮਖਸੂਸ ਨਰ ਛੱਡਨੇ ਆ, ਕਿਉਂਕਿ ਫਾਈਨਲ ਨਹੀਂ ਹੁੰਦਾ ਇੱਕ ਮੇਲ ਤੇ ਫੀਮੇਲ। ਜੀ ਜੀ। ਇਹ ਤਕਰੀਬਨ ਇੱਕ ਨਰ ਹੋਵੇ ਨਾ, ਕੋਈ 10-12 ਮਾਦੀਆਂ, 15 ਮਾਦੀਆਂ ਦੀ ਤਾਦਾਦ ਦੇ ਮੁਤਾਬਕ ਛੱਡਣਾ ਪੈਂਦਾ ਵਿੱਚ। 10 ਤੋਂ 10 ਮਾਦੀਆਂ ਵਾਸਤੇ ਇੱਕ ਮੇਲ ਕਾਫੀ ਹੈ? 10 ਤੋਂ 15 ਵੀ ਹੁਣ ਮੁਸ਼ਕਿਲ। ਅੱਛਾ, ਤੇ ਜਦੋਂ ਤੁਸੀਂ ਲਿਆਂਦੇ ਹਨ, ਉਦੋਂ ਕਿੰਨੇ ਲੈ ਕੇ ਆਏ ਹੋ ਤੇ ਅੱਜ ਕਿੰਨੇ? ਮੈਂ ਫਸਟ ਟਾਈਮ 1 ਦਰਜਨ ਤੋਂ ਸ਼ੁਰੂ ਕੀਤਾ ਹੈ। 1 ਦਰਜਨ ਤੋਂ? ਤੇ ਤੁਹਾਨੂੰ ਦੱਸੇ ਵੀ 110 ਨੇ? ਜੀ ਜੀ। ਕਿੰਨਾ ਟਾਈਮ ਲੱਗ ਗਿਆ ਇਹਨੂੰ? ਇਹ ਮੈਨੂੰ ਹੋ ਗਿਆ ਤਕਰੀਬਨ 6 ਤੋਂ 7 ਮਹੀਨੇ ਹੋ ਗਏ। 6 ਤੋਂ 7 ਮਹੀਨੇ ਜੀ। ਕੁਝ ਫੇਰ ਹੋਰ ਵਿੱਚ ਆਪੇ ਲੈ ਕੇ ਪਏ ਨੇ, ਕੁਝ ਘਰ ਦੇ ਬੱਚੇ ਨੇ ਜੀ, ਜਿਹੜੇ ਛੁੱਟੀ ਨਜ਼ਰ ਆ ਰਹੇ ਨੇ, ਬੱਚੇ ਨੇ ਕਰਦੇ ਸਾਰੇ। ਠੀਕ ਹੈ। ਅੱਛਾ ਸਰ, ਇਹ ਮੁੱਲ ਕਿੱਥੋਂ ਲਏ ਜੀ ਤੇ ਕਿੰਨੇ ਦੇ ਲਏ ਜੀ? ਮੈਂ ਇੱਕ ਦੋਸਤ ਸੀ ਉੱਥੇ ਸਿਆਲਕੋਟ, ਸਿਆਲਕੋਟ ਤੋਂ ਲੈ ਕੇ, ਉਹ ਫਾਰਮਿੰਗ ਕਰਦਾ ਪਿਆ ਛੋਟੀ ਨਾ। ਜੀ ਜੀ। ਲਏ ਸਨ ਜੀ। ਤੇ ਮੁੱਲ ਨਹੀਂ ਹੈ ਜਣੋ, ਦੋਸਤ ਨੇ ਬਸ? ਹਾਂਜੀ, ਦੋਸਤ ਗਿਫਟ ਕਰਕੇ ਫਸਟ ਟਾਈਮ ਤੇ ਉਹ ਦਿੱਤਾ ਜੀ, ਫਿਰ ਬਾਅਦ ਚ ਮੁੱਲ ਹੀ ਲਏ ਸਨ। ਅੱਛਾ, ਤੇ ਇੱਕ ਜੋੜਾ ਪੇਰ ਹੈ ਯਾਨੀ ਕਿ ਬਾਲਗ ਜਿਹੜਾ, ਉਹ ਕਿੰਨੇ ਦਾ ਮਿਲ ਜਾਂਦਾ ਹੈ? ਇਹ ਤਕਰੀਬਨ ਜਿਹੜਾ ਅੱਛਾ ਨਸਲੀ ਹੈ ਨਾ, ਥੋੜਾ ਸਿਹਤਮੰਦ, ਹਾਂਜੀ, ਤਕਰੀਬਨ 1000 ਰੁਪਏ ਦਾ ਜੋੜਾ ਮਿਲ ਜਾਂਦਾ ਹੈ। 1000 ਰੁਪਏ ਦਾ ਜੀ। ਜਿਹੜਾ ਜਿਹੜਾ ਲੋਕਲ ਹੈ ਉਹ ਥੋੜਾ ਸਸਤਾ ਮਿਲ ਜਾਂਦਾ ਹੈ, ਇਸ ਤੋਂ ਮਹਿੰਗੇ ਤਾਂ ਫਿਰ ਕਾਫੀ ਕਾਫੀ ਨੇ, ਲੇਕਿਨ ਆਮ ਨਸਲ ਜਿਹੜੀ ਨਾ। ਅੱਛਾ ਸਰ, ਇਹਦੀ ਮਾਰਕੀਟ ਤੁਸੀਂ ਕੀ ਦੇਖ ਰਹੇ ਹੋ? ਮਾਰਕੀਟ ਹਾਲਾ ਤੱਕ ਤੇ ਦੋਸਤ ਬਹੁਤ ਅੱਛਾ ਮਸ਼ਵਰਾ ਦੇ ਰਹੇ ਨੇ ਗੋਸ਼ਤ ਦੇ ਲਿਆਦ ਨੂੰ। ਜੀ ਜੀ। ਅੱਗੋਂ ਦੇਖਣਾ ਇਨਸ਼ਾਅੱਲਾ, ਪਹਿਲੇ ਸਾਡਾ ਇੱਕ ਸਾਡੀ ਕੀ ਤਦਾਦ ਤੇ ਪੂਰੀ ਹੋਏ, ਫਿਰ ਉਸ ਤੋਂ ਬਾਅਦ ਮਾਰਕੀਟ ਨਹੀਂ ਚੈੱਕ ਕਰਾਂਗੇ। ਠੀਕ ਹੋਗਾ। ਅੱਛਾ, ਹੋਰ ਚੀਜ਼ ਹੈ ਕਿ ਬੱਚਿਆਂ ਦਾ ਇਹ ਅਕਸਰ ਸੁਣਨੇ ਕਿ ਨਾ ਚ ਮਸਲੇ ਮਸਾਲੇ ਬਹੁਤ ਜ਼ਿਆਦਾ ਆ ਜਾਂਦੇ ਨੇ, ਮਰ ਜਾਂਦੇ ਨੇ, ਤੇ ਉਹ ਕੋਈ ਜ਼ਾਇਆ ਤਾਂ ਨਹੀਂ ਹੋਇਆ ਹਲੇ ਤੁਹਾਡੇ ਨਾਲ ਵੀ ਇਸ ਤਰ੍ਹਾਂ? ਪਿਛਲੇ ਦਿਨਾਂ 'ਚ ਗਰਮੀ ਦੇ ਮੌਸਮ ਤਕਰੀਬਨ ਸਾਡੇ ਕੋਲ 10-12 ਜ਼ਾਇਆ ਹੋਏ ਸਨ, ਬੱਚੇ ਤਾਂ ਨਹੀਂ ਸਨ, ਉਹ ਪੂਰੇ ਹੀ ਸਨ, ਲੇਕਿਨ ਉਹ ਮੌਸਮ ਟੈਂਪਰੇਚਰ ਹੀ ਇੰਨਾ ਕੋਟ-ਪੋਟ ਦੀ ਵਜ੍ਹਾ ਨਾਲ ਨਾ। ਜੀ ਜੀ। ਉਹ ਸਿਰਫ ਹੋਇਆ ਸੀ ਗਲਤ ਥੋੜਾ ਜਿਹਾ, ਤੇ ਯਾਨੀ ਕਿ ਮੌਸਮ ਦਾ ਇਫੈਕਟ ਹੀ ਹੋਇਆ ਨਾ? ਜੀ, ਹੁੰਦਾ ਮੌਸਮ ਦਾ ਇਫੈਕਟ। ਤੇ ਹੋਰ ਮੈਡੀਸਨ ਵਗੈਰਾ ਕੋਈ ਵੈਕਸੀਨੇਸ਼ਨ? ਪਾਣੀ 'ਚ ਵੈਕਸੀਨ ਨਾ ਛੋਟੀ ਮੋਟੀ ਇਸਤੇਮਾਲ ਕਰਨੀ ਪੈਂਦੀ ਇਹਨਾਂ ਦੀ। ਜੀ ਜੀ। ਉਹ ਦਵਾਈ ਉਹ ਕਿਸੇ ਮੈਡੀਕਲ ਸਟੋਰ ਤੇ ਜਾ ਕੇ ਤੁਸੀਂ ਜਦੋਂ ਦੱਸਿਓ ਜਾਂ ਮਹਿਕਮਾ ਪਲਾਸਟਰ ਵਾਲਿਆਂ ਤੋਂ, ਤੁਹਾਨੂੰ ਦਵਾਈ ਦਿੰਦੇ ਹੋ, ਫਿਰ ਪਾਣੀ 'ਚ ਇਸਤੇਮਾਲ, ਜਿਹੜਾ ਪਾਣੀ ਇਹ ਪੀਂਦੇ ਨਾ ਬਰਤਨ 'ਚ ਉਹਦੇ 'ਚ ਇਸਤੇਮਾਲ ਕਰੀ। ਜੀ ਜੀ। ਅੱਛਾ, ਬਿਮਾਰੀਆਂ ਤੁਸੀਂ ਕਿਹੜੀਆਂ ਕਿਹੜੀਆਂ ਫੇਸ ਕੀਤੀਆਂ ਨੇ?
ਲੇਕਿਨ ਉਹ ਖਾਰਸ਼ ਹੀ ਹੁੰਦੀ ਹੈ। ਅੱਛਾ, ਖਾਰਸ਼ ਹੋ ਜਾਂਦੀ ਹੈ, ਉਹ ਖਾਰਸ਼ ਤੋਂ ਹੀ ਫਿਰ ਜ਼ਿਆਦਾ ਇਹਨੂੰ ਅਲਾਮਤਾਂ ਵਧੀਆ ਨਜ਼ਰ ਆਉਂਦੀਆਂ ਨੇ। ਉਹ ਖਾਰਿਸ਼ ਕਰਦਾ ਰਹਿੰਦਾ ਗਾ, ਫਿਰ ਜ਼ਖਮ ਬਣਦੇ ਨੇ, ਉਹ ਜ਼ਿਆਦਾ ਹੋ ਜਾਣ, ਫਿਰ ਉਹਦੀ ਵਜ੍ਹਾ ਨਾਲ ਨੁਕਸਾਨ ਹੋਣ। ਜੀ ਜੀ, ਯਾਨੀ ਕਿ ਤੁਹਾਡਾ ਫੇਸ ਯਾਨੀ ਕਿ ਜਿਹੜੀ ਇਹ ਜ਼ਿਆਦਾ ਇੱਕ ਹੀ ਬਿਮਾਰੀ ਆ ਕਿ ਮੈਂ ਇਹੋ ਮਹਿਸੂਸ ਕੀਤੀ ਇਹਨਾਂ 'ਚ। ਅਤੇ ਉਹ ਮਤਲਬ ਮੈਂ ਇਹ ਗੱਲ ਕਰਨਾ ਚਾਹੁੰਦਾ ਕਿ ਆਮ ਬੰਦਾ ਇਹਨੂੰ ਰੱਖਣਾ ਉਹਦੇ ਵਾਸਤੇ ਆਸਾਨ ਹੈ? ਨਹੀਂ ਨਹੀਂ ਕੋਈ ਮਸਲਾ ਨਹੀਂ ਹੈ, ਅਤੇ ਫੈਮਲੀਆਂ ਲੇਡੀਜ਼ ਵੀ ਘਰਾਂ 'ਚ ਇਸਤੇਮਾਲ ਕਰ ਰੱਖ ਸਕਦੀਆਂ ਨੇ, ਕਿਉਂਕਿ ਇਹਨਾਂ ਨੇ ਵੇਸਟੇਜ ਖੁਰਾਕ ਖਾਣੀ ਹੈ ਤੁਹਾਡੀ ਜੀ। ਉਹ ਭਾਵੇਂ ਬਾਹਰੋਂ ਹਵਾਨਾਂ ਦੀ ਹੋਵੇ, ਭਾਵੇਂ ਇਨਸਾਨਾਂ ਦੀ ਹੋਵੇ, ਵੇਸਟੇਜ ਜੋ ਵੀ ਹੋ ਕੋਈ ਖਾ ਲੈਂਦਾ ਜਾਣੂ, ਇਹਨੂੰ ਕੋਈ ਮਸਲਾ ਨਹੀਂ। ਹੋਰ ਇਹਨੂੰ ਖੁਰਾਕ ਦੇ ਵਿੱਚ ਕੀ ਕੀ ਦੇ ਰਹੇ ਹੋ? ਖੁਰਾਕ 'ਚ ਇਹਨੂੰ ਤੋੜੀ ਅਤੇ ਚੋਖਰ ਥੋੜ੍ਹੀ ਜਿਹੀ ਲਾ ਕੇ ਨਾ ਵਿੱਚ ਕਣਕ ਇਸਤੇਮਾਲ ਕਰ ਲਈ ਦੀ ਆ ਜੀ। ਖੁਸ਼ਕੀ ਤੁਹਾਨੂੰ ਚਾਰਾ ਜਿਹਨੂੰ ਉਹ ਦੇਈਦਾ, ਬਾਕੀ ਗ੍ਰੀਨ ਚਾਰਾ ਦੇਈਦਾ, ਘਰੋਂ ਰੋਟੀਆਂ ਛੋਟੀਆਂ ਟੁਕੜੇ ਛੁਕੜੇ ਸਬਜ਼ੀ ਦੇ ਜੋ ਫਾਲਤੂ ਹੁੰਦਾ ਉਹ ਇਸਤੇਮਾਲ ਕਰੀਦਾ। ਅੱਛਾ, ਅਸੀਂ ਲਾਸਟ ਟਾਈਮ ਨਾ ਇਸਲਾਮਾਬਾਦ ਕੀਤਾ ਸੀ ਇੰਟਰਵਿਊ, ਉਹ ਕਹਿੰਦੇ ਹਨ ਕਿ ਤੁਸੀਂ ਸਬਜ਼ ਚਾਰਾ ਨਾ ਇਸਤੇਮਾਲ ਨਹੀਂ ਕਰਨਾ ਚਾਹੀਦਾ। ਹੇ ਜਿਹੜੀ ਬਣਦੀ ਹੈ ਨਾ ਕਿਸੇ ਵੀ ਚੀਜ਼ ਦੀ, ਭਾਵੇਂ ਬਰਸੀਮ ਹੈ, ਲੂਸਨ ਹੈ, ਕੋਈ ਵੀ ਹੈ, ਉਹਦੀ ਹੇ ਯੂਜ਼ ਕਰਨੀ ਚਾਹੀਦੀ ਹੈ, ਉਹ ਬਿਹਤਰ ਹੈ ਇਹਦੇ ਵਾਸਤੇ। ਅਤੇ ਚਲੋ, ਬਰਲ ਤੁਹਾਡਾ ਦੇ ਛੋਟੇ ਦਰਜੇ ਦਾ ਛੋਟੇ ਦਰਜੇ, ਇਨਸ਼ਾਅੱਲਾ ਉਹਦੇ 'ਚ ਅਸੀਂ ਆਪਣਾ ਨੌਲੇਜ ਬਤਾਵਾਂਗੇ ਇਸ ਬਾਰੇ 'ਚ। ਜੀ ਜੀ ਜੀ। ਅੱਛਾ, ਹੋਰ ਇਹ ਦੱਸਿਓ ਕਿ ਇਹਨਾਂ ਦੀ ਜਿਹੜੀ ਇਹਨਾਂ ਦੇ ਕੋਲ ਬਣਾਉਣ ਦਾ ਕਿੰਨਾ ਕੁ ਖਰਚਾ ਤੁਹਾਡਾ ਆ ਗਿਆ ਜੀ ਇਸ ਫਾਰਮ 'ਤੇ? ਇਹ ਬਿਲਕੁਲ ਲੋਕਲ ਮਟੀਰੀਅਲ ਜਿਹਾ ਹੀ ਹੈ, ਕੋਲੇ ਛੋਲੇ ਕੱਢੇ ਹਨ ਜੀ, ਸਾਥੀ ਮੈਂ ਆਮ ਜਿਹਾ ਇਸਤੇਮਾਲ ਲੱਕੜੀ ਦਾ ਹੀ ਕਰ ਲਿਆ ਸੀ ਉੱਤੇ। ਠੀਕ ਹੈ, ਅਤੇ ਕੁਛ ਨਹੀਂ ਜ਼ਿਆਦਾ ਜ਼ਿਆਦਾ ਮੇਰਾ ਵੀ 2,000 ਰੁਪਏ ਸਰ। ਉੱਤੇ ਮਾਸ਼ਾਅੱਲਾ ਮੈਂ ਹੁਣ ਵੇਖਿਆ ਜੀ ਉੱਥੇ ਟੀਅਰ ਪਾਇਆ, ਜਿਹਦਾ ਟੀਅਰ ਕਾਫੀ ਮਹਿੰਗਾ ਪੈਂਦਾ। ਇਹ ਲੋਕ ਮੈਂ ਸਾਰਾ ਨਾ ਸਕਰੈਪ ਤੋਂ ਲਿਆ ਸੀ। ਅੱਛਾ ਜੀ, ਯਾਨੀ ਸਕਰੈਪ ਯੂਜ਼ ਕੀਤਾ? ਸਕਰੈਪ ਮਟੀਰੀਅਲ ਸਾਰਾ ਲਿਆ, ਦਰਵਾਜ਼ੇ ਵੀ, ਉੱਤੇ TR ਵੀ, ਉਹ ਮੈਨੂੰ ਹਾਫ ਕੀਮਤ 'ਚ ਲੱਭ ਗਿਆ ਸੀ ਜੀ। ਕੱਚੇ ਛਾਤੀ ਨੇ ਮੈਨੂੰ ਮਿਲ ਗਿਆ ਸੀ। ਮਤਲਬ ਕਿ ਇਹਦੇ ਵਾਸਤੇ ਕੋਈ ਪ੍ਰੋਪਰ ਕੋਈ ਖਾਸ ਬਿਲਡਿੰਗ ਦੀ ਜ਼ਰੂਰਤ ਨਹੀਂ? ਜ਼ਰੂਰਤ ਨਹੀਂ ਹੈ, ਛੋਟੇ ਪਿੱਲਰ ਕੱਢ ਕੇ ਜਾਲੀ ਇਸਤੇਮਾਲ ਕਰੋ। ਹੁਣ ਸਰਦੀ ਦੇ ਮੌਸਮ 'ਚ ਵੀ ਨਾ ਕਿਹਨੂੰ ਅੱਗੇ ਕੱਪੜਾ ਲਾ ਪੈਕ ਕਰ ਦਿਆਂਗੇ ਜੀ ਜੀ, ਜਿਸ ਤਰ੍ਹਾਂ ਮੌਸਮ ਬਦਲੇ ਹੋਏਗਾ ਫਿਰ ਉੱਤੋਂ ਲਾ ਦਿਆਂਗੇ। ਠੀਕ ਹੈ, ਦੋਨੋਂ ਮੌਸਮਾਂ ਦੇ ਉਹਨੇ ਇਸਤੇਮਾਲ ਚਾਹੀਦੇ, ਨਾਲੇ ਜ਼ਿਆਦਾ ਆਪਣੇ ਥੱਲੇ ਘੋਂਸਲਿਆਂ 'ਚ ਰਹਿਣਾ ਜ਼ਿਆਦਾ ਪਸੰਦ ਕਰਦਾ ਜੀ ਜੀ ਜੀ। ਅੱਛਾ, ਇਹਦੀ ਜਾਲੀ ਤੂੰ ਮਤਲਬ ਤੁਸੀਂ ਕਹਿੰਦੇ ਕਿ ਗਰਮੀ ਵਾਸਤੇ ਤਾਂ ਬਿਹਤਰੀਨ ਹੈ ਨਾ, ਸਰਦੀ ਵਾਸਤੇ ਇਹਨੂੰ ਕਵਰ ਕਰ ਦਿਓ? ਇਹਨੂੰ ਸ਼ਾਪਰ ਪੈਕ ਕਰਾਂਗੇ ਨਾ, ਸ਼ਾਪਰ ਜੋ ਕੱਪੜਾ ਇਸਤੇਮਾਲ ਕਰਕੇ ਨਾ ਇਹਨੂੰ ਪੈਕ ਕਰ ਦਿਆਂਗੇ ਸਾਡਾ ਜੀ ਜੀ। ਸ਼ਾਪਰ ਜਦੋਂ ਹੋਏਗਾ ਨਾ ਤਾਂ ਉਹਦੇ ਨਾਲ ਫਿਰ ਅੰਦਰ ਹੀਟਿੰਗ ਟੈਂਪਰੇਚਰ ਸਗੋਂ ਜ਼ਿਆਦਾ ਹੋ ਜਾਂਦਾ। ਅੱਛਾ, ਹੋਰ ਇਸ ਤੋਂ ਇਲਾਵਾ ਕੋਈ ਟਿਪ ਦੱਸੋ ਕਿ ਇਹਨਾਂ ਨੂੰ ਪਾਲਣ ਵਾਸਤੇ ਕੋਈ ਕਿਹੜੀ ਕਿਹੜੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਜੀ? ਮੁਸ਼ਕਲਾਂ ਜ਼ਿਆਦਾ ਜ਼ਿਆਦਾ ਤੁਹਾਡੇ ਕੋਲ ਜਗ੍ਹਾ ਔਰ ਬੰਦੇ ਦੀ ਥੋੜ੍ਹੀ ਤਵੱਜੋ ਜ਼ਰੂਰੀ ਹੈ। ਤਵੱਜੋ ਜ਼ਰੂਰੀ ਹੈ ਜੀ, ਤਵੱਜੋ ਜ਼ਰੂਰੀ ਹੈ। ਦੂਸਰਾ, ਤੁਹਾਡੇ ਕੋਲ ਜਗ੍ਹਾ ਮੁਨਾਸਿਬ ਹੋਣੀ ਚਾਹੀਦੀ ਹੈ ਇਸ ਜਾਨਵਰ ਨੂੰ, ਕਿਉਂਕਿ ਥੋੜ੍ਹਾ ਜਿਹਾ ਆਜ਼ਾਦ ਜਿਹਾ ਜਾਨਵਰ ਹੈ ਜੀ। ਇਹਨੂੰ ਮਾਹੌਲ ਥੋੜ੍ਹਾ ਸਾਫ਼ ਸੁਥਰਾ ਹੋਣਾ ਚਾਹੀਦਾ ਜੀ ਜੀ, ਜਿਸ ਤਰ੍ਹਾਂ ਕਿ ਬਿਲਡਿੰਗਾਂ ਦੇ ਛੱਤਾਂ ਦੇ ਉੱਤੇ ਵੀ ਜੀ ਜੀ, ਉਹ ਥੋੜ੍ਹਾ ਮੁਸ਼ਕਿਲ ਹੁੰਦਾ, ਥੋੜ੍ਹਾ ਇਸ ਤਰ੍ਹਾਂ ਜ਼ਮੀਨ 'ਤੇ ਜ਼ਿਆਦਾ ਬਿਹਤਰ ਹੈ, ਘਰਾਂ 'ਚ ਵੀ ਠੀਕ ਹੈ, ਲੇਕਿਨ ਉਹ ਜਿੰਨਾ ਇਹਨੂੰ ਜਗ੍ਹਾ ਬਾਹਰ ਮਿਲੇਗੀ ਉਨੀ ਜ਼ਿਆਦਾ ਅੱਛਾ ਇਹਦਾ ਸੀ, ਕਿਉਂਕਿ ਉਸ ਨਾਲ। ਅੱਛਾ ਬਸ਼ਰਤ ਭਾਈ, ਦੇਖਣੇ ਪਿਆ ਕਿ ਇਹ ਜਿਹੜਾ ਤੁਸੀਂ ਫਾਰਮ ਇਸਤੇਮਾਲ ਕਰੋਗੇ, ਇਹ ਤਾਂ ਮੈਨੂੰ ਕੁਛ ਸੇਮ ਲੱਗਦਾ ਪਿਆ ਜਿਸ ਤਰ੍ਹਾਂ ਪੋਲਟਰੀ ਵਾਸਤੇ ਯੂਜ਼ ਨਹੀਂ ਕਰਦੇ ਚਾਰ ਚੁਫੇਰੇ ਯਾਨੀ ਕਿ ਜਾਲੀ ਵਗੈਰਾ ਲਗਾ ਕੇ, ਤੁਸੀਂ ਇਹਨੂੰ ਕਿਸ ਤਰ੍ਹਾਂ ਦਾ ਜਿਹੜਾ ਸਿਸਟਮ ਕਰੋਗੇ? ਅਸੀਂ ਹੁਣ ਇਹਨੂੰ ਨਾ ਆਪਸ ਦੀ ਇਹਦਾ ਰਸਤਾ ਕ੍ਰਾਸ ਕਰਾਂਗੇ ਜੀ ਜੀ, ਜਾਨਵਰਾਂ ਨੂੰ ਇੱਧਰ ਉੱਧਰ ਸਾਰੀ ਇੱਕ ਹੀ ਹੋ ਜਾਏਗਾ, ਇਹ ਸਾਰਾ ਇੱਕ ਹੀ ਚੀਜ਼ ਹੋ ਜਾਏਗੀ, ਇੱਕ ਹੀ ਹੋ ਜਾਏਗਾ। ਸੈਂਟਰ 'ਚ ਉਹਨੂੰ ਰਸਤਾ ਦੇ ਦੇਣਾ, ਵੈਸੇ ਓਪਨ ਸਾਈਡ ਦੇ ਡੋਰ ਲੱਗੇ ਨੇ ਜੀ ਜੀ, ਅਸੀਂ ਉਹ ਜਿਹੜਾ ਮਰਜ਼ੀ ਇਸਤੇਮਾਲ ਕਰ ਲਈ ਇਹਨਾਂ ਰਸਤਾ ਇੱਥੋਂ ਦੇਵਾਂਗੇ। ਠੀਕ ਹੈ ਠੀਕ ਹੈ। ਅੱਛਾ, ਅਗਰ ਅਸੀਂ ਜਾਲੀ ਘੱਟ ਇਸਤੇਮਾਲ ਕਰੀਏ ਤਾਂ ਉਹ ਨਹੀਂ ਬਿਹਤਰ ਕਿ ਜਾਂ ਤੁਸੀਂ ਕਹਿੰਦੇ ਕਿ ਹਰ ਕੋਨੇ 'ਚ ਯਾਨੀ ਕਿ ਅਸਲ ਮਕਸਦ ਇਹ ਵੇਖ, ਜਿਹੜਾ ਗਰਮੀ ਦਾ ਮੌਸਮ ਸਰਦੀ ਤੋਂ ਡੱਕਣਾ, ਇਹਨਾਂ ਨੂੰ ਕੋਈ ਮਸਲਾ ਨਹੀਂ, ਜੇ ਅਗਰ ਸ਼ਾਪਰ ਸਹੀ ਤਰਤੀਬ ਨਾਲ ਇਹਨੂੰ ਪੈਕ ਕਰ ਛੱਡ ਦਿਓ, ਇਹਨੂੰ ਕੋਈ ਮਸਲਾ ਨਹੀਂ, ਇਹ ਸਰਦੀ ਬਰਦਾਸ਼ਤ ਕਰਨ ਵਾਲਾ ਜਾਨਵਰ ਹੈ ਜੀ। ਅਗਰ ਗਰਮੀ ਇਹਨੂੰ ਬਰਦਾਸ਼ਤ ਘੱਟ ਕਰ ਸਕਦਾ, ਗਰਮੀਆਂ 'ਚ ਫਿਰ ਬਹੁਤ ਜ਼ਰੂਰੀ ਹੈ, ਅਗਰ ਤੁਸੀਂ ਦੀਵਾਰਾਂ ਸ਼ਿਵਾਰਾਂ ਕੱਢੀਆਂ ਹੋਣੀਆਂ ਫਿਰ ਮਸਲਾ ਆਏਗਾ ਜੀ ਜੀ। ਉਹ ਇਹੋ ਜਿਹਾ ਕਿ ਮੌਸਮ ਆਊਟਪੋਰਟ ਹੋਣ ਤੋਂ ਬਾਅਦ ਨਾ ਜੇ ਸਰਦੀ ਦਾ ਮੌਸਮ ਆਉਂਦਾ ਤੁਸੀਂ ਸ਼ਾਪਰ ਇਸਤੇਮਾਲ ਨਾ ਕਰੋ, ਲਾ ਛੱਡੋ ਜੀ, ਅਤੇ ਉਹ ਜਾਨਵਰ ਵਾਸਤੇ ਫਿਰ ਇਹ ਦੇਖੋ ਨਾ ਆਬੋ ਹਵਾ ਠੀਕ ਹੈ, ਬਿਲਕੁਲ ਇੱਕ ਓਪਨ ਮੌਸਮ 'ਚ ਬੈਠਾ ਹੈ ਉਹ ਜੀ। ਅੱਛਾ ਸਰ, ਇਹ ਜਿਹੜੀ ਸਫਾਈ ਦਾ ਇੰਤਜ਼ਾਮ ਆ ਉਹ ਕੀ ਕਿਸ ਤਰ੍ਹਾਂ ਕਰਦੇ ਤੁਸੀਂ? ਸਫਾਈ ਸਾਡਾ ਆਦਮੀ ਜਿਹੜਾ ਅਸਾਂ ਰੱਖਿਆ ਉਹ ਸੁਬਹਾ ਡੇਲੀ ਇੱਕ ਦਫਾ ਜਦੋਂ ਜਾਨਵਰਾਂ ਦੂਸਰਿਆਂ ਸਫਾਈ ਕਰਦੇ ਭਾਰੀ ਮਾਰਦਾ ਅੰਦਰ ਉਹ। ਠੀਕ ਹੈ, ਸਾਰੇ ਜਾਨਵਰਾਂ ਪੂਰਾ ਡੇਲੀ 'ਚ ਇੱਕ ਦਫਾ ਸਫਾਈ ਕਰਨਾ ਜ਼ਰੂਰੀ ਕਰੀ ਜ਼ਰੂਰੀ ਹੈ ਜੀ। ਤੇ ਪਾਣੀ ਛਾਣੀ ਦਾ ਕੋਈ ਸਿਸਟਮ? ਪਾਣੀ ਵਿੱਚ ਡੇਲੀ ਉਹ ਬਰਤਨ ਰੱਖਿਆ ਦਾ, ਉਹਨੂੰ ਧੋ ਕੇ ਦੁਬਾਰਾ ਰੱਖੀਦਾਰ ਹੋ। ਬਰਤਨ ਤੁਸੀਂ ਸਾਦਾ ਹੀ ਇਸਤੇਮਾਲ ਕੀਤੇ ਨੇ? ਕੱਚਾ ਬਰਤਨ ਇਹਦੇ ਲਈ ਠੀਕ ਹੈ, ਕੱਚਾ ਬਰਤਨ ਠੀਕ ਹੈ ਜੀ ਜੀ। ਅੱਛਾ, ਨਸਲ ਮੈਂ ਕਿਹੜੀ ਹੈ? ਤੇ ਮੈਨੂੰ ਲੱਗਦਾ ਪਿਆ ਜੇ ਆਮ ਨਸਲ ਤੇ ਨਹੀਂ ਲੱਗਦੀ ਵੀ ਨਹੀਂ, ਇਹ ਜਿਹੜੀ ਹੈ ਨਾ ਇਹ ਬਰੀਡ ਕਰਾਈ ਹੈ ਉਹਦੀ ਜੰਗਲੀ ਸੇ ਦੀ। ਠੀਕ ਹੈ, ਇਹ ਜੰਗਲੀ ਸੇ ਆ, ਜੰਗਲੀ ਸੇ ਦੀ ਜ਼ਿਆਦਾ ਅਕਸਰੀਅਤ ਜਿਹੜੀ ਹੈ ਨਾ ਇਹਨਾਂ 'ਚ ਉਹਨਾਂ ਦੀ ਹੈ ਜੀ, ਜੰਗਲੀ ਸੇ ਦੀ ਬਰੀਡ ਕਰਾਈ ਆ। ਠੀਕ ਹੋ ਗਿਆ ਜੀ, ਦੂਸਰੇ ਦੇਖਣ ਉਹਨਾਂ ਸਿਹਤਮੰਦ ਹੁੰਦੇ ਉਹਨੂੰ ਜੀ ਜੀ। ਤੇ ਮਾਸ਼ਾਅੱਲਾ ਹੈ ਵੀ ਬੜੀ ਖੂਬਸੂਰਤ ਜੰਗਲੀ ਨਾ, ਬਰਾਊਨ ਕਲਰ ਦੀ ਹੈ।
ਸਰ ਸਾਡੇ ਪਾਕਿਸਤਾਨ ਦੇ ਵਿੱਚ ਜ਼ਿਆਦਾ ਇਹਦਾ ਨਾ ਕੋਈ ਟ੍ਰੈਂਡ ਨਹੀਂ ਹੈ ਮਾਰਕੀਟ ਦਾ ਇੱਡਾ, ਹਾਲਾਂਕਿ ਡਾਕਟਰ ਬੜਾ ਰਿਕਮੈਂਡ ਕਰਦੇ ਨੇ ਕਿ ਤੁਸੀਂ ਇਹਦਾ ਗੋਸ਼ਤ ਖਾਓ, ਅੱਛੀ ਚੀਜ਼ ਹੈ, ਬਿਲਕੁਲ ਫ੍ਰੀ ਫੈਟ ਹੈ, ਤੇ ਦੂਸਰਾ ਕਿ ਇਹਨਾਂ ਨੂੰ ਕੋਈ ਨਹੀਂ ਇਹਦੇ ਚ, ਹਾਂਜੀ, ਤੇ ਦੂਸਰਾ ਵੀ ਕਹਿ ਦੇਖਣਾ ਕਿ ਇੱਕ ਨੈਚੁਰਲੀ ਤੌਰ ਤੇ ਜਿਹੜਾ ਨਾ ਤਿਆਰ ਹੁੰਦਾ ਹੈ, ਬਿਲਕੁਲ, ਤੇ ਬ੍ਰਾਇਲਰ ਨੂੰ ਤੇ ਅਸੀਂ ਵੈਸੇ ਵੀ ਜਿਹੜਾ ਨਾ ਥੋੜੇ ਦਿਨਾਂ ਦੇ ਵਿੱਚ ਤਿਆਰ ਕੀਤਾ ਜਾਂਦਾ, ਬਿਲਕੁਲ ਬਿਲਕੁਲ, ਤੇ ਇਹ ਬਹੁਤ ਅੱਛੀ ਚੀਜ਼ ਹੈ, ਤੇ ਕਹਿੰਦੇ ਇਨਸ਼ਾਅੱਲਾ ਅਸੀਂ ਤੇ ਸਾਡਾ ਜ਼ੇਹਨ ਹੈ ਕੋਈ, ਅਸੀਂ ਤੇ ਕਮ ਸੇ ਕਮ 500 ਦੇ ਕਰੀਬ ਇੱਕ ਦਫਾ ਕਰਾਂਗੇ ਜੀ, ਉਸ ਤੋਂ ਬਾਅਦ ਅੱਲਾ ਦੇ ਭਰੋਸਾ ਰੱਖ ਕੇ ਜੋ ਇਨਸ਼ਾਅੱਲਾ ਜੋ ਅੱਲਾ ਬਿਤਰ ਕੇ, ਮਾਸ਼ਾਅੱਲਾ ਤੁਸੀਂ ਇਹਨੇ ਕਿਹਨੂੰ ਕਮਰਸ਼ੀਅਲ ਤੌਰ ਤੇ ਨੂੰ ਇਸਤੇਮਾਲ ਕਰਨਾ ਚਾਹੁੰਦੇ ਹਾਂ, ਅਸੀਂ ਦੇਖਾਂਗੇ ਜ਼ਰੂਰ ਇਹਨੂੰ ਚੈੱਕ ਕਰਾਂਗੇ। ਅੱਛਾ ਸਰ, ਇੱਕ ਹੋਰ ਮੈਂ ਸਟਾਰਟ ਦੀ ਗੱਲ ਕੀਤੀ ਸੀ ਕਿ ਅਸੀਂ ਇਹਨੂੰ ਘਰਾਂ ਦੇ ਵਿੱਚ ਆਪਣੇ ਘਰ ਦੇ ਇਸਤੇਮਾਲ ਵਾਸਤੇ ਰੱਖ ਸਕਦੇ ਹਾਂ, ਤੇ ਕਿਸ ਤਰ੍ਹਾਂ ਤੁਸੀਂ ਕਹਿ ਸਕਦੇ ਕਿੰਨੇ ਕੁ ਖਰਗੋਸ਼ ਜਿਹੜੇ ਨੇ ਪੇਅਰਸ ਕਾਫੀ ਨੇ ਘਰਾਂ ਦੇ? ਅਸਲ ਉਹ ਤੇ ਜਗ੍ਹਾ ਤੇ ਡਿਪੈਂਡ ਕਰਦੀ ਹੈ ਕਿਸੇ ਕੋਲ ਕਿੰਨੀ ਕੁ ਜਗ੍ਹਾ, ਕਿਸ ਤਰ੍ਹਾਂ ਦੀ ਜਗ੍ਹਾ ਰੱਖਣ ਨੂੰ, ਤੁਸੀਂ ਛੱਤ ਤੇ ਵੀ ਰੱਖ ਸਕਦੇ ਹੋ, ਉਹਨਾਂ ਨੂੰ ਮਾਹੌਲ ਬਣਾ ਦਿਓ ਉਸ ਤਰ੍ਹਾਂ ਦਾ ਜੀ, ਠੀਕ ਹੈ, ਛੱਤ ਤੇ ਬੇਸ਼ੱਕ ਤੁਸੀਂ ਜਗ੍ਹਾ ਇਸ ਤਰ੍ਹਾਂ ਦੀ ਬਣਾ ਲਓ ਉਹਨਾਂ ਵਾਸਤੇ ਖੜੋ, ਲੇਕਿਨ ਉਹ ਵੇਖੋ ਦੇ ਅੰਦਰ ਥੋੜੀ ਕੱਚੀ ਮਿੱਟੀ ਇਸਤੇਮਾਲ ਕਰ ਲਓ, ਥਾਂ ਬੇਸ਼ੱਕ ਪੱਕਾ ਹੋਏ ਲੇਕਿਨ ਇਹ ਕੱਚੀ ਮਿੱਟੀ ਥੋੜੀ ਵੀ ਵਿੱਚ ਹੋਏ ਨਾ ਉਹਨੂੰ ਪਸੰਦ ਕਰਦਾ ਜੀ, ਹੁਣ ਉਹ ਆਪਣੇ ਨੂੰਹਾਂ ਨਾਲ ਨਾਖੁਣ ਨਾਲ ਉਹਨੂੰ ਛੇੜ ਛੂੜ ਕੇ ਉਹਦੇ 'ਚ ਬਹਿਗਾ ਗਰਮੀ ਦੇ ਵਿੱਚ ਜਾਂ ਸਰਦੀ 'ਚ, ਇਹਨਾਂ ਚੀਜ਼ਾਂ ਨੂੰ ਇਹ ਪਸੰਦ ਕਰਦਾ, ਇਹ ਕੁਦਰਤੀ ਫੀਲਿੰਗ ਹੈ ਨਾ ਇਹਦੇ 'ਚ ਜੀ ਜੀ, ਉਹ ਤੁਸੀਂ ਛੱਤ ਰੱਖ ਕਰ ਸਕਦੇ ਕੋਈ ਇਸ ਜੀ ਜੀ ਜੀ, ਉਹ ਇਹਨੂੰ ਮਾਹੌਲ ਦੇ ਮੁਤਾਬਕ ਦੇਣਾ ਪਏਗਾ, ਠੀਕ ਹੋ ਗਿਆ ਜੀ। ਵੀਵਰਸ, ਯੇ ਥੀ ਆਜ ਕੀ ਵੀਡੀਓ ਰੈਬਿਟ ਕੇ ਲਿਹਾਜ਼ ਸੇ, ਤੋ ਆਪ ਇਸ ਕੋ ਜ਼ਰੂਰ ਟਰਾਈ ਕਰੇਂ, ਆਪ ਅਗਰ ਇਸ ਕੋ ਕਮਰਸ਼ੀਅਲ ਤੌਰ ਪੇ ਨਹੀਂ ਇਸਤੇਮਾਲ ਕਰ ਸਕਤੇ ਜਾਂ ਆਪ ਸਮਝਤੇ ਹੈ ਕਿ ਮੁਸ਼ਕਿਲ ਹੈ, ਤੋ ਆਪ ਮੈਂ ਆਪਕੋ ਰਿਕਮੈਂਡ ਕਰੂੰਗਾ ਕਿ ਆਪ ਆਪਣੇ ਘਰ ਕੀ ਜ਼ਰੂਰਤ ਕੇ ਲਈ ਵੀ ਕਰੇਂ, ਤੋ ਇਨਸ਼ਾਅੱਲਾ ਯੇ ਇਸਕਾ ਜੋ ਗੋਸ਼ਤ ਹੈ ਯੇ ਵੀ ਅੱਛਾ ਹੈ ਖਾਣੇ ਕੇ ਲੀਏ, ਤੋ ਡਾਕਟਰ ਵੀ ਇਸਕੋ ਰਿਕਮੈਂਡ ਕਰਤੇ ਹੈ ਕਿ ਆਪ ਇਸਤੇਮਾਲ ਕਰੇਂ, ਤੋ ਦੇਖੇ ਬਿਲਕੁਲ ਸਾਦਾ ਸਾ ਸੈਟਅਪ ਹੈ, ਕੋਈ ਇਸਮੇ ਮੁਸ਼ਕਿਲ ਨਹੀਂ ਹੈ, ਕੋਈ ਜ਼ਿਆਦਾ ਇਨਵੈਸਟ ਨਹੀਂ ਹੈ, ਤੋ ਭਾਈ ਬਤਾ ਵੀ ਰਹੇ ਥੇ ਕਿ ਆਪ ਘਰ ਕੀ ਜੋ ਐਕਸਟਰਾ ਜੋ ਕਹਿ ਲੇਂ ਕਿ ਜੋ ਵੇਸਟ ਪੇ ਹੋ ਜਾਤੀ ਹੈ ਸਬਜ਼ੀਆਂ ਜੋ ਘਰ ਕੇ ਖਾਣੇ ਹੈ, ਤੋ ਆਪ ਵੈਸੇ ਵੀ ਫੈਂਕਤੇ ਹੈ ਕੁਛ ਦੇਖਿਆ ਗਿਆ, ਤੋ ਆਪ ਇਨਕੋ ਡਾਲ ਦਿਆ ਕਰੇਂ, ਤੋ ਯੇ ਆਪ ਕੀ ਇੱਕ ਗੋਸ਼ਤ ਕੀ ਜੋ ਹੈ ਨਾ ਉਸਕੋ ਵੀ ਜ਼ਰੂਰੀਅਤ ਕੋ ਪੂਰਾ ਕਰ ਸਕਤਾ ਹੈ, ਤੋ ਇਸੀ ਕੇ ਸਾਥ ਇਜਾਜ਼ਤ ਦੀਜੀਏ, ਉਮੀਦ ਕਰਤੇ ਹੈ ਕਿ ਵੀਡੀਓ ਆਪਕੋ ਪਸੰਦ ਆਈ ਹੋਗੀ, ਔਰ ਜੋ ਨਿਊ ਵਾਚਰ ਹੈ ਵੋ ਚੈਨਲ ਕੋ ਜ਼ਰੂਰ ਸਬਸਕ੍ਰਾਈਬ ਕਰੇਂ, ਇਸੀ ਕੇ ਸਾਥ ਇਜਾਜ਼ਤ ਦੀਜੀਏ, ਅੱਲਾ ਹਾਫਿਜ਼।